सत श्री अकाल तुसीं वेख रहे हो टीवी पंजाब ते मैं हां तुहाडे नाल इंदरप्रीत कौर संघेड़ा खबरां दी इस बुलेटिन विच तुहाडा स्वागत है। सब तो पहला नजर मारदे हां ਝੋਟੀਆਂ खबरां ते। पंजाबण विद्यार्थਣ ਦੀ ਡੈਪੂਟੇਸ਼ਨ ਰੋਕੀ, ਪੰਜਾਬ ਵਿੱਚ ਉਸ ਦੀ ਜਾਨ ਨੂੰ ਖਤਰਾ। ਕੈਨੇਡਾ ਤੋਂ ਅਮਰੀਕਾ ਜਲਦ ਪਹੁੰਚਣ ਦਾ ਰਾਹ, ਫਲੈਗ ਪੋਲਿੰਗ ਦੀ ਹੋ ਰਹੀ ਚੋਣ, ਆਰਟੀਫੀਸ਼ੀਅਲ ਇੰਟੈਲੀਜੈਂਸ ਬਣ ਸਕਦੀ ਹੈ ਖਤਰਾ, ਤਕਨੀਕੀ ਮਾਹਰਾਂ ਨੇ ਦਿੱਤੀ ਚੇਤਾਵਨੀ। ਜਗਮੀਤ ਸਿੰਘ ਨੇ ਚੁੱਕੇ ਮੁੱਦੇ ਸਾਂਝੇ ਕੀਤੇ ਵਿਚਾਰ। पंजाबी विद्यार्थਣ जो कि कल डिपोर्ट होनी सी उसकी डेपुटेशन के उपर रोक लगा दी गई है। 700 भारतीय विद्यार्थियों को डिपोर्ट करने का मामला इन्हीं दिनी काफ़ी चर्चा का विषय बनया हुआ है। कई पार्टियां इन्हां विद्यार्थियों के हक दे विच भी आईयां ने ते हुण खबर सामने आ रही है कि पंजाबण मूल दी नौजवान की डेपुटेशन के उपर रोक लगाई गई है। ਕੈਨੇਡਾ ਤੋਂ ਡਿਪੋਰਟ ਹੋਣ ਵਾਲੀ ਪੰਜਾਬਣ ਵਿਦਿਆਰਥਣ ਦੇ ਬਾਰੇ ਇੱਕ ਵੱਡੀ ਖਬਰ ਸਾਹਮਣੇ ਆਈ ਹੈ, ਜਿੱਥੇ ਉਸ ਦੀ ਡੈਪੂਟੇਸ਼ਨ ਰੋਕ ਦਿੱਤੀ ਗਈ ਹੈ। ਅਦਾਲਤ ਨੇ ਆਰਜ਼ੀ ਤੌਰ ਦੇ ਉੱਪਰ ਕਰਮਜੀਤ ਕੌਰ ਦੀ ਡੈਪੂਟੇਸ਼ਨ ਦੇ ਉੱਪਰ ਰੋਕ ਲਗਾਈ ਗਈ ਹੈ। ਜੀ ਹਾਂ, ਕੈਨੇਡਾ ਦੀ ਫੈਡਰਲ ਕੋਰਟ ਨੇ ਇਸ ਸੰਬੰਧੀ ਆਪਣਾ ਫੈਸਲਾ ਸੁਣਾਇਆ। ਕਰਮਜੀਤ ਕੌਰ ਕੈਨੇਡਾ ਵਿੱਚ ਐਡਮਿੰਟਨ ਅੰਦਰ ਰਹਿ ਰਹੀ ਸੀ। ਜਾਣਕਾਰੀ ਮੁਤਾਬਕ ਕਰਮਜੀਤ ਕੌਰ ਨੂੰ ਸੋਮਵਾਰ ਸਵੇਰੇ 6 ਵਜੇ ਡਿਪੋਰਟ ਕੀਤਾ ਜਾਣਾ ਸੀ। ਸ਼ਨੀਵਾਰ ਨੂੰ ਜਸਟਿਸ ਐਲਨ ਨੇ ਕਰਮਜੀਤ ਨੂੰ ਕੈਨੇਡਾ ਤੋਂ ਭੇਜੇ ਜਾਣ ਦੇ ਫੈਸਲੇ ਤੇ ਅਸਥਾਈ ਰੋਕ ਲਗਾ ਦਿੱਤੀ। ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਦੇ ਅਧਿਕਾਰੀ ਵੱਲੋਂ ਕਰਮਜੀਤ ਦੀ ਡੈਪੂਟੇਸ਼ਨ ਦੇ ਵਿੱਚ ਦੇਰੀ ਨਾ ਕਰਨ ਦੇ ਫੈਸਲੇ ਦੀ ਨਿਆਇਕ ਸਮੀਖਿਆ ਹੋਣ ਤੱਕ ਉਸ ਨੂੰ ਕੈਨੇਡਾ ਵਿੱਚ ਰਹਿਣ ਦੀ ਆਗਿਆ ਮਿਲ ਗਈ ਹੈ। ਜਸਟਿਸ ਵੱਲੋਂ ਕਿਹਾ ਗਿਆ ਕਿ ਇਹ ਰੋਕ ਭਾਵੇਂ ਉਹੀ ਰਾਹਤ ਪ੍ਰਦਾਨ ਕਰਦੀ ਹੈ ਜੋ ਨਿਆਇਕ ਸਮੀਖਿਆ ਵਿੱਚ ਮੰਗੀ ਗਈ ਸੀ, ਪਰ ਉਨ੍ਹਾਂ ਕਿਹਾ ਕਿ ਅਜੇ ਵੀ ਇਸ ਬਾਰੇ ਖੁੱਲ੍ਹੇ ਸਵਾਲ ਹਨ ਕਿ ਅਧਿਕਾਰੀਆਂ ਨੇ ਭਾਰਤ ਵਿੱਚ ਕਰਮਜੀਤ ਦੀ ਵਾਪਸੀ ਦੇ ਸੰਭਾਵੀ ਜੋਖਮਾਂ ਨੂੰ ਮੁਨਾਸਬ ਤਰੀਕੇ ਦੇ ਨਾਲ ਵਿਚਾਰਿਆ ਸੀ ਜਾਂ ਨਹੀਂ। ਕਰਮਜੀਤ 5 ਸਾਲ ਪਹਿਲਾਂ ਸਟੱਡੀ ਵੀਜ਼ੇ ਤੇ ਪੰਜਾਬ ਤੋਂ ਕੈਨੇਡਾ ਆਈ ਸੀ। ਉਸ ਦੇ ਪਰਿਵਾਰ ਨੇ ਉਸ ਨੂੰ ਕੈਨੇਡਾ ਭੇਜਣ ਵਾਸਤੇ ਇੱਕ ਇਮੀਗ੍ਰੇਸ਼ਨ ਏਜੰਟ ਦੇ ਨਾਲ ਸੰਪਰਕ ਕੀਤਾ। ਕਰਮਜੀਤ ਨੂੰ ਸਾਲ 2018 ਵਿੱਚ ਓਨਟਾਰੀਓ ਦੇ ਜਿਸ ਕਾਲਜ ਦੇ ਐਡਮਿਸ਼ਨ ਲੈਟਰ ਦੇ ਆਧਾਰ ਤੇ ਸਟੱਡੀ ਪਰਮਿਟ ਮਿਲਿਆ, ਉਹ ਲੈਟਰ ਨਕਲੀ ਨਿਕਲਿਆ। ਚਾਹੇ ਕੈਨੇਡੀਅਨ ਅਧਿਕਾਰੀਆਂ ਨੇ ਮੰਨਿਆ ਕਿ ਲੜਕੀ ਨੂੰ ਨਹੀਂ ਪਤਾ ਸੀ ਕਿ ਉਸ ਦਾ ਦਾਖਲਾ ਪੱਤਰ ਫਰਜ਼ੀ ਹੈ, ਪਰ ਉਨ੍ਹਾਂ ਦਾ ਕਹਿਣਾ ਹੈ ਕਿ ਆਪਣੇ ਦਾਖਲੇ ਦੀ ਪੁਸ਼ਟੀ ਕਰਨ ਦੀ ਆਖਿਰ ਜ਼ਿੰਮੇਵਾਰੀ ਉਸ ਦੀ ਬਣਦੀ ਸੀ। ਕਰਮਜੀਤ ਦੇ ਵਕੀਲ ਦਾ ਵੀ ਇਸ ਬਾਰੇ ਪੱਖ ਸਾਹਮਣੇ ਹੈ, ਜਿੱਥੇ ਉਹਨਾਂ ਨੇ ਕਿਹਾ ਕਿ ਜਦੋਂ ਤੱਕ ਮਨੁੱਖਤਾਵਾਦੀ ਆਧਾਰ ਤੇ ਉਸ ਦੀ ਇੱਕ ਦੂਸਰੀ ਅਰਜ਼ੀ ਪ੍ਰੋਸੈਸ ਨਹੀਂ ਹੁੰਦੀ, ਉਦੋਂ ਤੱਕ ਕਰਮਜੀਤ ਨੂੰ ਕੈਨੇਡਾ ਵਿੱਚ ਰਹਿਣ ਦੀ ਆਗਿਆ ਮਿਲਣੀ ਚਾਹੀਦੀ ਹੈ। ਵਕੀਲ ਦਾ ਕਹਿਣਾ ਹੈ ਕਿ ਕਰਮਜੀਤ ਨੂੰ ਵਾਪਸ ਭੇਜਿਆ ਜਾਣਾ ਉਸ ਦੀ ਜਾਨ ਨੂੰ ਖਤਰੇ ਵਿੱਚ ਪਾ ਸਕਦਾ ਹੈ, ਕਿਉਂਕਿ ਇਸ ਮਾਮਲੇ ਤੋਂ ਬਾਅਦ ਉਸ ਠੱਗੀ ਇਮੀਗ੍ਰੇਸ਼ਨ ਏਜੰਟ ਖਿਲਾਫ ਅਪਰਾਧਕ ਮਾਮਲੇ ਦਰਜ ਹੋਏ ਹਨ। ਇਸ ਤੋਂ ਇਲਾਵਾ ਕਿਹਾ ਗਿਆ ਕਿ ਉਹ ਏਜੰਟ ਪੁਲਿਸ ਦੀ ਗਿਰਫਤ ਵਿੱਚ ਨਹੀਂ ਹੈ ਤੇ ਉਹ ਕਰਮਜੀਤ ਤੇ ਤੇਜ਼ਾਬ ਸੁੱਟਣ ਅਤੇ ਪਰਿਵਾਰ ਨੂੰ ਨੁਕਸਾਨ ਪਹੁੰਚਾਉਣ ਵਾਸਤੇ ਧਮਕੀਆਂ ਦੇ ਚੁੱਕਾ ਹੈ। ਵਕੀਲ ਨੇ ਦੱਸਿਆ ਕਿ ਪਿਛਲੇ ਐਤਵਾਰ ਪੰਜਾਬ ਵਿੱਚ ਰਹਿੰਦੇ ਕਰਮਜੀਤ ਦੇ ਭਰਾ ਨੂੰ ਬੁਰੀ ਤਰ੍ਹਾਂ ਮਾਰਿਆ ਕੁੱਟਿਆ ਗਿਆ। ਕੈਨੇਡਾ ਤੋਂ ਅਮਰੀਕਾ ਹੁਣ ਜਲਦ ਪਹੁੰਚਿਆ ਜਾ ਰਿਹਾ, ਜਿੱਥੇ ਫਲੈਗ ਪੁਆਇੰਟ ਦਾ ਸਹਾਰਾ ਲਿਆ ਜਾ ਰਿਹਾ, ਜਿਸ ਦੇ ਨਾਲ ਵਾਧੂ ਪ੍ਰੋਸੈਸਿੰਗ ਸਮੇਂ ਵਿੱਚੋਂ ਨਹੀਂ ਲੰਘਣਾ ਪੈਂਦਾ। ਇੱਕ ਅੰਕੜੇ ਵੀ ਇਮੀਗ੍ਰੇਸ਼ਨ ਵਿਭਾਗ ਵੱਲੋਂ ਜਾਰੀ ਕੀਤੇ ਗਏ, ਜਿੱਥੇ ਦੱਸਿਆ ਗਿਆ ਕਿ ਕਿੰਨੇ ਲੋਕਾਂ ਵੱਲੋਂ ਇਸ ਦੀ ਵਰਤੋਂ ਕੀਤੀ ਗਈ ਹੈ। ਬਹੁਤ ਸਾਰੇ ਕੈਨੇਡੀਅਨ ਬਿਨਾਂ ਕਿਸੇ ਦਿੱਕਤ ਪਰੇਸ਼ਾਨੀ ਦੇ ਜਲਦ ਹੀ ਅਮਰੀਕਾ ਵਿੱਚ ਦਾਖਲ ਹੁੰਦੇ ਹਨ। ਅਜਿਹਾ ਉਹਨਾਂ ਵੱਲੋਂ ਫਲੈਗ ਪੋਲਿੰਗ ਦੇ ਰਾਹੀਂ ਕੀਤਾ ਜਾਂਦਾ ਹੈ, ਜਿੱਥੇ ਕੈਨੇਡੀਅਨ ਵੀਜ਼ਾ ਹੋਲਡਰਸ ਨੂੰ ਜ਼ਿਆਦਾ ਲੰਬੇ ਪ੍ਰੋਸੈਸਿੰਗ ਟਾਈਮ 'ਚੋਂ ਨਹੀਂ ਲੰਘਣਾ ਪੈਂਦਾ। ਇਸ ਬਾਰੇ ਇੱਕ ਇਮੀਗ੍ਰੇਸ਼ਨ ਵਿਭਾਗ ਵੱਲੋਂ ਅੰਕੜਾ ਵੀ ਜਾਰੀ ਕੀਤਾ ਗਿਆ, ਜਿੱਥੇ ਦੱਸਿਆ ਗਿਆ ਕਿ ਕਿੰਨੀ ਗਿਣਤੀ ਦੇ ਵਿੱਚ ਕੈਨੇਡੀਅਨਸ ਜਲਦ ਤੋਂ ਜਲਦ ਅਮਰੀਕਾ ਪਹੁੰਚੇ ਨੇ। ਇਸ ਫਲੈਗ ਪੋਲਿੰਗ ਦੀ ਸਭ ਤੋਂ ਵੱਡੀ ਐਡਵਾਂਟੇਜ ਇਹ ਹੈ ਕਿ ਤੁਸੀਂ ਬਿਨਾਂ ਕਿਸੇ ਦੇਰੀ ਦੇ ਜਲਦ ਹੀ ਵੀਜ਼ੇ ਵਾਸਤੇ ਅਪਲਾਈ ਕਰ ਸਕਦੇ ਹੋ। ਇਸ ਬਾਰੇ ਬਾਰਡਰ ਸਰਵਿਸਿਜ਼ ਵੱਲੋਂ ਇੱਕ ਅੰਕੜਾ ਵੀ ਜਾਰੀ ਕੀਤਾ ਗਿਆ, ਜਿੱਥੇ ਦੱਸਿਆ ਗਿਆ ਕਿ ਸਾਲ 2022 ਦੇ ਵਿੱਚ ਫਲੈਗ ਪੋਲ ਦੇ ਰਾਹੀਂ 21,442 ਲੋਕ ਪਹੁੰਚੇ ਹਨ। ਮੌਜੂਦਾ ਸਮੇਂ ਫਾਈਲਾਂ ਦੀ ਬੈਕਲੌਗ ਨੂੰ ਧਿਆਨ ਵਿੱਚ ਰੱਖਦਿਆਂ ਵੀ ਇਹ ਦੇਖਣ 'ਚ ਆਇਆ ਹੈ ਕਿ ਹੁਣ ਵੱਧ ਲੋਕ ਇਸ ਤਰ੍ਹਾਂ ਜਾਣਾ ਚਾਹੁੰਦੇ ਨੇ। ਜ਼ਿਕਰਯੋਗ ਹੈ ਕਿ IRCC ਵੱਲੋਂ ਪਿਛਲੇ ਦਿਨੀ ਹੀ ਬੈਕਲੌਗ ਦੇ ਬਾਰੇ ਇੱਕ ਵਾਰ ਫਿਰ ਤੋਂ ਅੰਕੜਾ ਜਾਰੀ ਕਰਦਿਆਂ ਦੱਸਿਆ ਗਿਆ ਕਿ 2 ਮਿਲੀਅਨ ਦੇ ਕਰੀਬ ਅਜਿਹੀਆਂ ਫਾਈਲਾਂ ਪਈਆਂ ਨੇ ਜਿਨ੍ਹਾਂ ਉੱਪਰ ਫੈਸਲਾ ਸੁਣਾਇਆ ਜਾਣਾ ਬਾਕੀ ਹੈ। ਇਮੀਗ੍ਰੇਸ਼ਨ ਵਿਭਾਗ ਵੱਲੋਂ ਪਹਿਲਾਂ ਹੀ ਗੱਲ ਕਹੀ ਗਈ ਸੀ ਕਿ ਬੈਕਲੌਗ ਨੂੰ ਕਲੀਅਰ ਕਰਨ ਵਾਸਤੇ ਵਾਧੂ ਸਟਾਫ ਦੀ ਵੀ ਭਰਤੀ ਕੀਤੀ ਗਈ ਹੈ, ਪਰ 31 ਮਾਰਚ ਤੱਕ ਜੋ ਅੰਕੜਾ ਸਾਹਮਣੇ ਆਇਆ ਉੱਥੇ ਦੱਸਿਆ ਗਿਆ ਕਿ ਐਪਲੀਕੇਸ਼ਨ ਬੈਕਲੌਗ 2 ਮਿਲੀਅਨ ਦਾ ਹੈ। ਇਸ ਦੇ ਵਿੱਚ TR ਸਪਾਊਸ ਅਤੇ ਹੋਰ ਵੀ ਕਈ ਚੀਜ਼ਾਂ ਦੇ ਨਾਲ ਜੁੜੀਆਂ ਹੋਈਆਂ ਫਾਈਲਾਂ ਅਜਿਹੀਆਂ ਪਈਆਂ ਨੇ ਜਿਨ੍ਹਾਂ ਉੱਪਰ ਡਿਸੀਜਨ ਨਹੀਂ ਲਿਆ ਗਿਆ। ਆਰਟੀਫੀਸ਼ੀਅਲ ਇੰਟੈਲੀਜੈਂਸ ਨੂੰ ਲੈ ਕੇ ਚਿੰਤਾ ਪ੍ਰਗਟਾਈ ਜਾ ਰਹੀ ਹੈ। ਮਾਹਰਾਂ ਦਾ ਕਹਿਣਾ ਹੈ ਕਿ ਭਵਿੱਖ ਦੇ ਵਿੱਚ ਆਰਟੀਫੀਸ਼ੀਅਲ ਇੰਟੈਲੀਜੈਂਸ ਕਾਫੀ ਖਤਰਾ ਵੀ ਬਣ ਸਕਦੀ ਹੈ। ਚਾਹੇ ਅੱਜ ਆਧੁਨਿਕ ਯੁੱਗ ਵਿੱਚ ਇਸ ਨੂੰ ਅਪਣਾਇਆ ਜਾ ਰਿਹਾ, ਪਰ ਅੱਗੇ ਜਾ ਕੇ ਇਸ ਦੇ ਬੁਰੇ ਪ੍ਰਭਾਵ ਵੀ ਦੇਖਣ ਨੂੰ ਮਿਲ ਸਕਦੇ ਨੇ। ਆਰਟੀਫੀਸ਼ੀਅਲ ਇੰਟੈਲੀਜੈਂਸ
ਮਨੁੱਖਤਾ ਵਾਸਤੇ ਇੱਕ ਵੱਡਾ ਖਤਰਾ ਹੈ। ਤਕਨੀਕੀ ਮਾਹਰਾਂ ਵੱਲੋਂ ਇਸ ਦੀ ਚੇਤਾਵਨੀ ਦਿੱਤੀ ਗਈ। ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਐਕਸਪਰਟ ਅਤੇ ਪ੍ਰੋਫੈਸਰਾਂ ਦਾ ਕਹਿਣਾ ਹੈ ਕਿ ਇੱਕ ਨਵੀਂ ਤਕਨੀਕ ਮਨੁੱਖਤਾ ਵਾਸਤੇ ਗੰਭੀਰ ਖਤਰਾ ਪੈਦਾ ਕਰ ਸਕਦੀ ਹੈ। ਇਸ ਤਕਨੀਕ ਨੂੰ ਇੱਕ ਖਤਰੇ ਵਜੋਂ ਦੇਖਣ ਸੰਬੰਧੀ ਸਰਕਾਰ ਨੂੰ ਅਪੀਲ ਕਰਨ ਵਾਲੇ ਮਾਹਰਾਂ ਵਿੱਚ ਓਪਨ AI ਦੇ CEO ਵੀ ਸ਼ਾਮਿਲ ਹਨ। ਸੈਂਟਰ ਫਾਰ AI ਸੇਫਟੀ ਨਾਮੀ ਗੈਰ ਮੁਨਾਫਾ ਸੰਸਥਾ ਵੱਲੋਂ ਪ੍ਰਕਾਸ਼ਿਤ 350 ਤੋਂ ਵੱਧ ਸਾਈਨ ਵਾਲੇ ਪੱਤਰ ਵਿੱਚ ਲਿਖਿਆ ਗਿਆ ਕਿ AI ਨੂੰ ਮਹਾਮਾਰੀ ਅਤੇ ਪਰਮਾਣੂ ਯੁੱਧ ਵਰਗੇ ਜ਼ੋਖਮਾਂ ਵਾਂਗ ਦੇਖਣਾ ਚਾਹੀਦਾ ਹੈ ਤੇ ਇਹ ਇੱਕ ਆਲਮੀ ਤਰਜੀਹ ਹੋਣੀ ਚਾਹੀਦੀ ਹੈ। ਇਹ ਪੱਤਰ ਅਜਿਹੇ ਵੇਲੇ ਆਇਆ ਹੈ ਜਦੋਂ ਅਮਰੀਕਾ ਅਤੇ ਯੂਰਪੀਅਨ ਯੂਨੀਅਨ ਦੀ ਵਪਾਰਕ ਅਤੇ ਤਕਨੀਕੀ ਕੌਂਸਲ ਸਵੀਡਨ ਵਿੱਚ ਮੀਟਿੰਗ ਕਰ ਰਹੇ ਹਨ, ਜਿੱਥੇ ਆਰਟੀਫਿਸ਼ੀਅਲ ਇੰਟੈਲੀਜੈਂਸ ਨੂੰ ਨਿਯਮਿਤ ਕਰਨ ਬਾਰੇ ਗੱਲ ਹੋਣ ਦੀ ਉਮੀਦ ਹੈ। ਬੈਜੀਓ, ਐਲਨ ਮਸਕ ਅਤੇ 1000 ਤੋਂ ਵੱਧ ਹੋਰ ਐਕਸਪਰਟਸ ਅਤੇ ਐਗਜ਼ੈਕਟਿਵ ਅਪ੍ਰੈਲ ਵਿੱਚ ਪਹਿਲਾਂ ਹੀ AI ਵਿੱਚ ਸਮਾਜ ਲਈ ਸੰਭਾਵੀ ਖਤਰੇ ਦੇ ਖਦਸ਼ੇ ਪ੍ਰਗਟਾ ਚੁੱਕੇ ਹਨ। AI ਦੇ ਹਾਲੀਆ ਵਿਕਾਸ ਅਤੇ ਅਜਿਹੇ ਟੂਲਸ ਤਿਆਰ ਕੀਤੇ ਹਨ ਜੋ ਮੈਡੀਕਲ ਡਾਇਗਨੋਸ ਤੋਂ ਲੈ ਕੇ ਕਾਨੂੰਨੀ ਸੰਖੇਪ ਲਿਖਣ ਤੱਕ ਕਈ ਐਪਸ ਵਿੱਚ ਵਰਤੇ ਜਾ ਸਕਦੇ ਹਨ। ਪਰ ਇਸ ਦੇ ਨਾਲ ਇਹ ਡਰ ਪੈਦਾ ਹੋ ਗਿਆ ਹੈ ਕਿ ਇਹ ਟੈਕਨੋਲੋਜੀ ਗੋਪਨੀਯਤਾ ਦੀ ਉਲੰਘਣਾ ਅਤੇ ਸ਼ਕਤੀਸ਼ਾਲੀ ਗਲਤ ਜਾਣਕਾਰੀ ਮੁਹਿੰਮਾਂ ਦਾ ਕਾਰਨ ਬਣ ਸਕਦੀ ਹੈ। ਨਾਲ ਹੀ ਆਪਣੇ ਆਪ ਸੋਚਣ ਵਾਲੀਆਂ ਸਮਾਰਟ ਮਸ਼ੀਨਾਂ ਵੀ ਸਮੱਸਿਆ ਖੜੀ ਕਰ ਸਕਦੀਆਂ ਹਨ। ਐਨਡੀਪੀ ਲੀਡਰ ਜਗਮੀਤ ਸਿੰਘ ਨੇ ਕਈ ਮੁੱਦੇ ਚੁੱਕੇ। ਫੋਰਨ ਇੰਟਰਫੇਰੈਂਸ ਦੇ ਬਾਰੇ ਵੀ ਜਗਮੀਤ ਸਿੰਘ ਨੇ ਗੱਲ ਕੀਤੀ ਹੈ। ਪਹਿਲਾਂ ਵੀ ਉਹ ਇਸ ਮੁੱਦੇ ਦੇ ਉੱਪਰ ਕਈ ਵਾਰ ਬੋਲ ਚੁੱਕੇ ਨੇ। ਐਨਡੀਪੀ ਲੀਡਰ ਜਗਮੀਤ ਸਿੰਘ ਵੱਲੋਂ ਕੁਝ ਮੁੱਦਿਆਂ ਦਾ ਜ਼ਿਕਰ ਕੀਤਾ ਗਿਆ, ਜਿੱਥੇ ਉਹਨਾਂ ਨੇ ਵਿਦੇਸ਼ੀ ਦਖਲਅੰਦਾਜ਼ੀ ਨੂੰ ਲੈ ਕੇ ਆਪਣਾ ਪੱਖ ਰੱਖਿਆ। ਐਨਡੀਪੀ ਲੀਡਰ ਜਗਮੀਤ ਸਿੰਘ ਪਹਿਲਾਂ ਵੀ ਇਸ ਮੁੱਦੇ ਦੇ ਉੱਪਰ ਕਈ ਵਾਰ ਬੋਲ ਚੁੱਕੇ ਹਨ ਤੇ ਇੱਕ ਵਾਰ ਫਿਰ ਤੋਂ ਉਹਨਾਂ ਨੇ ਆਪਣੀ ਗੱਲ ਦੁਹਰਾਈ ਹੈ। In our motion, we are calling for the government to remove Mr. Johnston as a special rapporteur. We know that a lot of Canadians have left countries where they were oppressed. They fled those countries and came to Canada seeking security, seeking safety, seeking freedom. Sadly, that same oppression has followed them to Canada. And there are countless Canadians that have shared their stories about how they are experiencing foreign interference in their lives. People of Iranian descent, Canadians that have come from India, Canadians that have come from countries around the world have continued to face foreign interference in their lives here in Canada, and we are worried about that. We also know that there's clear allegations of foreign interference in our electoral system, and it's something we take seriously. Unlike Mr. Trudeau, who wants to ignore this, sweep it under the rug, or unlike Mr. Poilievre, for whom this is just a game. It's just playing a political game here. New Democrats are taking it seriously. I'm going to be receiving the special briefing, confidential information regarding what CSIS knows, because I think this is serious. And that's why we're calling for Mr. Johnston to step aside. We've been very careful that from the beginning we believe the public inquiry is the right step, but we've never, and I don't attack Mr. Johnston personally, but I am concerned that there is a very clear apprehension of bias that undermines the work that he can do. And so at this point, we are asking for Mr. Johnston to be removed, and that's what our opposition motion is about. In addition, we are reiterating our call for a public inquiry, because that is a process that has enough rigor to restore Canadians' confidence in the electoral system. In addition to letting Canadians know that we take the serious allegations against Canadians in general and against our parliament seriously, we also know that there is an apathy around voting. Less and less Canadians are turning out to vote. And I think that foreign interference in our electoral system does nothing to assuage that apathy. In fact, it might even contribute to it. ਪ੍ਰਧਾਨ ਮੰਤਰੀ ਜਸਟਿਨ ਟਰੂਡੋ ਆਟਵਾ ਦੇ ਵਿੱਚ ਪਹੁੰਚੇ, ਜਿੱਥੇ ਉਹਨਾਂ ਨੇ ਇੱਕ ਸਮਾਗਮ ਅੰਦਰ ਸ਼ਿਰਕਤ ਕੀਤੀ। ਪ੍ਰਧਾਨ ਮੰਤਰੀ ਨੇ ਇਸ ਮੌਕੇ ਆਪਣੇ ਖਾਸ ਵਿਚਾਰ ਸਾਂਝੇ ਕੀਤੇ। ਆਟਵਾ ਦੇ ਵਿੱਚ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਇੱਕ ਸਮਾਗਮ ਅੰਦਰ ਹਿੱਸਾ ਲੈਣ ਦੇ ਲਈ ਪਹੁੰਚੇ, ਜਿੱਥੇ ਉਹਨਾਂ ਵੱਲੋਂ ਆਪਣੇ ਵਿਚਾਰ ਸਾਂਝੇ ਕੀਤੇ ਗਏ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੈਸ਼ਨਲ ਪ੍ਰੈਪ ਬ੍ਰੇਕਫਾਸਟ ਦੇ ਮੌਕੇ ਦੇ ਉੱਤੇ ਬੋਲੇ ਨੇ। ਇਸ ਦੌਰਾਨ ਉਹਨਾਂ ਵੱਲੋਂ ਕੀ ਕੁਝ ਕਿਹਾ ਗਿਆ, ਆਓ ਤੁਹਾਨੂੰ ਸੁਣਾਉਂਦੇ ਹਾਂ। These values are lived every day by us Christians across the country. I see it in the way Christians have welcomed refugees of all different faiths from places like Ukraine and Afghanistan and helped clothe them and find shelter for them. In the ways churches help feed the vulnerable in big cities and rural communities, in the care and social programs offered to seniors, in the ways we work together to provide child care in communities across the country. You care for your communities. Not only in times of crisis like we're seeing with the churches in Nova Scotia taking in wildfire evacuees,
but day in and day out. Strong, caring communities are at the core of Canada. Communities are at the most fundamental level, at the foundational level, made up of people. And as leaders, we must keep people at the center of everything we do. Our government dedicates ourselves to that every day. It's why we're working with the Red Cross to help people in communities affected by wildfires in Alberta. It's why we're working so hard to protect our environment and fight the impacts of climate change and keep people safe. Everyone then who hears these words of mine and acts on them will be like a wise man who built his house on rock. The rain fell, the floods came, and the winds blew and beat on that house, but it did not fall because it had been founded on rock. And everyone who hears these words of mine and does not act on them will be like a foolish man who built his house on sand. The rain fell and the floods came, and the winds blew and beat against that house, and it fell, and great was its fall. ਨਸ਼ੇ ਕਾਰਨ ਚਿੰਤਾ ਵਿੱਚ ਵਾਧਾ ਹੋਇਆ ਹੈ। ਓਪੀਓਇਡ ਕ੍ਰਾਈਸਿਸ ਦਾ ਜ਼ਿਕਰ ਕੀਤਾ ਗਿਆ, ਜਿੱਥੇ ਅਧਿਕਾਰੀ ਇਸ ਦੇ ਨਾਲ ਜੁੜਿਆ ਹੋਇਆ ਆਪਣਾ ਪੱਖ ਰੱਖਦੇ ਹੋਏ ਦਿਖਾਈ ਦਿੱਤੇ ਹਨ। ਨਸ਼ੇ ਨੂੰ ਲੈ ਕੇ ਇੱਕ ਵਾਰ ਫਿਰ ਤੋਂ ਚਿੰਤਾ ਵਧੀ ਹੈ। ਓਪੀਓਇਡ ਕ੍ਰਾਈਸਿਸ ਦੇ ਬਾਰੇ ਹੁਣ ਚਰਚਾ ਹੋਈ ਹੈ, ਜਿੱਥੇ ਮੈਂਬਰ ਪਾਰਲੀਮੈਂਟ ਤੇ ਐਡਵੋਕੇਟਸ ਵੱਲੋਂ ਚਿੰਤਾ ਦਾ ਪ੍ਰਗਟਾਵਾ ਕੀਤਾ ਗਿਆ। ਗ੍ਰੀਨ ਪਾਰਟੀ ਲੀਡਰ ਦਾ ਵੀ ਇਸ ਨੂੰ ਲੈ ਕੇ ਬਿਆਨ ਸਾਹਮਣੇ ਹੈ ਤੇ ਲਿਬਰਲ ਐਮਪੀ ਵੀ ਇਸ ਮੁੱਦੇ ਦੇ ਉੱਪਰ ਬੋਲੇ ਨੇ। ਉਹਨਾਂ ਵੱਲੋਂ ਕੀ ਕੁਝ ਕਿਹਾ ਗਿਆ, ਆਓ ਤੁਹਾਨੂੰ ਸੁਣਾਉਂਦੇ ਹਾਂ। And focused on the crisis, the opioid crisis, the importance of harm reduction, and policies that focus on safe supply and decriminalization. I'm joined today, and we're going to have a speaking order as follows. I'm really honored to be joined by a number of the real experts through tragedy in this issue with Moms Stop the Harm. First, we're going to hear from Adam Van Couverden, Parliamentary Secretary to Health. Then I'm going to invite Leslie McBain from Moms Stop the Harm, and Ruth Fox, and Christine Taylor to take the stage. Followed up, the closing words will be from Mike Morris, MP for Kitchener Centre. So I'll just turn the microphone over to Adam. Thank you, MP May. It's a real pleasure to be here. And Elizabeth, we call each other by our first names because we're friends and colleagues. And the reason that we're here today is because members of the Liberal Party, the Green Party, the NDP, and the Bloc Québécois have become increasingly horrified by the really fact-free rhetoric coming from the Conservative Party as it relates to safe supply and harm reduction in this country. We have to acknowledge that we have an opioid crisis and a poisoned drug crisis in Canada, and the type of rhetoric that's coming from Pierre Poilievre and the Conservatives right now is doing more harm. It's spreading mistruth, it's creating more stigma, and it's not doing anything to help people who actually need it. So I'm really glad to be joined today by Leslie, Christine, and Ruth, who I've just met, but who are familiar to everybody who really knows what they're talking about when it comes to the opioid crisis in Canada. I want to acknowledge that I'm a politician. Like Pierre Poilievre and Elizabeth May and Mike Morris, I'm a politician, not an expert in the opioid crisis or really very many other things. That's why we rely on experts. We rely on experts for that academic approach, for an evidence-based solution. And since Canada at large has been employing a safe supply and harm reduction approach and an evidence-based approach to solving for the opioid epidemic. ਐਲਬਰਟਾ ਦੇ ਵਿੱਚ ਸੂਬਾਈ ਚੋਣਾਂ ਹੋਈਆਂ, ਜਿੱਥੇ ਯੂਨਾਈਟਿਡ ਕੰਜ਼ਰਵੇਟਿਵ ਪਾਰਟੀ ਵੱਲੋਂ ਇੱਕ ਵਾਰ ਫਿਰ ਤੋਂ ਬਾਜ਼ੀ ਮਾਰੀ ਗਈ ਹੈ। ਪ੍ਰੀਮੀਅਰ ਦੁਬਾਰਾ ਤੋਂ ਜਾਣੀ ਕਿ ਪ੍ਰੀਮੀਅਰ ਸਮਿਥ ਦੁਬਾਰਾ ਤੋਂ ਇੱਥੇ ਪ੍ਰੀਮੀਅਰ ਬਣਨ ਜਾ ਰਹੇ ਹਨ। ਉਹਨਾਂ ਵੱਲੋਂ ਖੁਸ਼ੀ ਦਾ ਪ੍ਰਗਟਾਵਾ ਕੀਤਾ ਗਿਆ। ਵਿਰੋਧੀ ਧਿਰ ਦੀ ਲੀਡਰ ਵੱਲੋਂ ਵੀ ਉਹਨਾਂ ਨੂੰ ਵਧਾਈ ਦਿੱਤੀ ਗਈ ਹੈ। ਐਲਬਰਟਾ ਵਿੱਚ ਇੱਕ ਵਾਰ ਫਿਰ ਤੋਂ UCP ਵੱਲੋਂ ਬਾਜ਼ੀ ਮਾਰੀ ਗਈ ਹੈ। ਡੈਨੀਅਲ ਸਮਿਥ ਇੱਕ ਵਾਰ ਫਿਰ ਤੋਂ ਪ੍ਰੀਮੀਅਰ ਹੋਣਗੇ। जी हाँ, एल्बर्टा सूबाई चोणां विच यूनाइटेड कंजरवेटिव पार्टी बहुमत प्राप्त करके मुड़ सत्ता विच आ गई है। जेतू प्रीमियर डैनियल स्मिथ ने कहा कि वह हरेक पार्टी दे नाल जुड़े लोकां दे वास्ते काम करनगे। मंगलवार सवेर तक UCP 49 सीटां ते अगे चल रही सी ते NDP 38 सीटां ते अगे रही। कुछ सीटां ते गिणती जारी रही। एल्बर्टा सूबाई लैजिसलेचर दे विच 87 सीटां हन ते सरकार बनाउण वास्ते 44 सीटां दी जरूरत सी।
ਸਮਿਥ ਨੇ ਕਿਹਾ ਕਿ ਐਲਬਰਟਾ ਵਾਸੀਆਂ ਨੇ ਇੱਕ ਮਜ਼ਬੂਤ ਅਤੇ ਸਥਿਰ ਯੂਨਾਈਟਿਡ ਕੰਜ਼ਰਵੇਟਿਵ ਸਰਕਾਰ ਨੂੰ ਮੁੜ ਚੁਣਨ ਦਾ ਫੈਸਲਾ ਕੀਤਾ। ਸਮਿਥ ਨੇ ਆਪਣੀ ਵਿਰੋਧੀ ਐਨਡੀਪੀ ਲੀਡਰ ਰੇਚਲ ਦੀ ਵੀ ਪ੍ਰਸ਼ੰਸਾ ਕੀਤੀ ਅਤੇ ਜਿਹੜੇ ਲੋਕਾਂ ਨੇ ਉਹਨਾਂ ਦੀ ਪਾਰਟੀ ਨੂੰ ਸਮਰਥਨ ਨਹੀਂ ਕੀਤਾ ਉਹਨਾਂ ਲਈ ਵੀ ਕੰਮ ਕਰਨ ਦਾ ਵਾਅਦਾ ਕੀਤਾ। ਉਹਨਾਂ ਕਿਹਾ ਕਿ ਚੋਣਾਂ ਖਤਮ ਹੋ ਗਈਆਂ ਨੇ ਤੇ ਹੁਣ ਵੱਖਰੇਵੇਂ, ਧਿਰਬਾਜ਼ੀ, ਸਿਆਸੀ ਤੇ ਨਿੱਜੀ ਹਮਲਿਆਂ ਨੂੰ ਪਿੱਛੇ ਛੱਡ ਕੇ ਐਲਬਰਟਾ ਸੂਬੇ ਨੂੰ ਮਿਲ ਕੇ ਅੱਗੇ ਲੈ ਕੇ ਜਾਣ ਦੀ ਜ਼ਰੂਰਤ ਹੈ। ਐਨਡੀਪੀ ਲੀਡਰ ਰੇਚਲ ਨੇ ਡੈਨੀਅਲ ਸਮਿਥ ਨੂੰ ਯੂਸੀਪੀ ਦੀ ਜਿੱਤ ਤੇ ਵਧਾਈ ਦਿੱਤੀ। ਇਸ ਤੋਂ ਇਲਾਵਾ ਉਹਨਾਂ ਨੇ ਕਿਹਾ ਕਿ ਮੈਂ ਜਾਣਦੀ ਹਾਂ ਕਿ ਅਸੀਂ ਇਹਨਾਂ ਨਤੀਜਿਆਂ ਤੋਂ ਬਹੁਤ ਨਿਰਾਸ਼ ਹਾਂ। ਉਹਨਾਂ ਵੱਲੋਂ ਆਪਣੀ ਸਮਰਥਕਾਂ ਨੂੰ ਸੰਬੋਧਿਤ ਕਰਦਿਆਂ ਕਿਹਾ ਗਿਆ ਕਿ ਉਹਨਾਂ ਵਾਸਤੇ ਬਤੌਰ ਐਨਡੀਪੀ ਲੀਡਰ ਲੋਕਾਂ ਦੀ ਸੇਵਾ ਕਰਨਾ ਇੱਕ ਮਾਣ ਵਾਲੀ ਗੱਲ ਹੈ ਕਿ ਉਹ ਵਿਰੋਧੀ ਲੀਡਰ ਵਜੋਂ ਬਰਕਰਾਰ ਰਹਿਣਗੇ। ਲੈਜਿਸਲੇਚਰ ਭੰਗ ਹੋਣ ਵੇਲੇ ਯੂਸੀਪੀ ਕੋਲ 60 ਸੀਟਾਂ ਸਨ ਤੇ ਐਨਡੀਪੀ ਕੋਲ 23 ਸੀਟਾਂ। ਇਲੈਕਸ਼ਨਜ਼ ਐਲਬਰਟਾ 8 ਜੂਨ ਨੂੰ ਆਧਾਰਿਤ ਨਤੀਜਿਆਂ ਦਾ ਐਲਾਨ ਕਰੇਗਾ। ਯੂਸੀਪੀ ਵਾਅਦਾ ਕਰ ਚੁੱਕੀ ਹੈ ਕਿ ਉਹਨਾਂ ਦਾ ਪਹਿਲਾ ਕਾਨੂੰਨ ਇੱਕ ਸੋਧ ਲਿਆਉਣਾ ਹੋਵੇਗਾ ਜਿਸ ਤਹਿਤ ਆਮਦਨ ਟੈਕਸ ਨੂੰ ਸਿਰਫ ਰਾਏਸ਼ੁਮਾਰੀ ਰਾਹੀਂ ਹੀ ਵਧਾਇਆ ਜਾ ਸਕਦਾ ਹੈ। ਐਲਬਰਟਾ ਸੂਬੇ ਤੋਂ ਇਹ ਜੋ ਨਤੀਜੇ ਸਾਹਮਣੇ ਆਏ ਨੇ, ਇਸ ਤੋਂ ਬਾਅਦ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦਾ ਵੀ ਇੱਕ ਟਵੀਟ ਸਾਹਮਣੇ ਆਇਆ ਜਿੱਥੇ ਉਹਨਾਂ ਵੱਲੋਂ ਜੇਤੂ ਪਾਰਟੀ ਅਤੇ ਪ੍ਰੀਮੀਅਰ ਨੂੰ ਵਧਾਈ ਦਿੱਤੀ ਗਈ ਹੈ। ਨਸਲਵਾਦੀ ਇਮੀਗ੍ਰੇਸ਼ਨ ਨੂੰ ਲੈ ਕੇ ਚਰਚਾ ਹੋਈ ਹੈ ਜਿੱਥੇ 100 ਸਾਲ ਪੂਰੇ ਹੋਣ ਤੋਂ ਬਾਅਦ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਵੀ ਇਸ ਮੁੱਦੇ ਤੇ ਬੋਲੇ ਨੇ ਜਿੱਥੇ ਉਹਨਾਂ ਨੇ ਇਮੀਗ੍ਰੇਸ਼ਨ ਦੇ ਪੱਖ ਤੋਂ ਕਾਫੀ ਗੱਲਾਂ ਕੀਤੀਆਂ। ਪ੍ਰਵਾਸ ਕੈਨੇਡਾ ਦੇ ਮਿਨਿਸਟਰ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਜਿੱਥੇ ਉਹਨਾਂ ਕਿਹਾ ਕਿ ਫੈਡਰਲ ਸਰਕਾਰ ਨੇ 1923 ਦੇ ਵਿੱਚ ਚੀਨੀ ਪ੍ਰਵਾਸ ਨੂੰ ਰੋਕਣ ਵਾਸਤੇ ਲਿਆਂਦੇ ਗਏ ਕਾਨੂੰਨ ਨੂੰ ਇੱਕ ਮਹੱਤਵਪੂਰਨ ਇਤਿਹਾਸਕ ਘਟਨਾ ਵਜੋਂ ਮਨੋਨੀਤ ਕੀਤਾ ਹੈ। ਜੁਲਾਈ 1923 ਨੂੰ ਚਾਈਨੀਜ਼ ਇਮੀਗ੍ਰੇਸ਼ਨ ਐਕਟ, ਜਿਸ ਨੂੰ ਚਾਈਨੀਜ਼ ਐਕਸਕਲੂਜਨ ਐਕਟ ਵੀ ਕਿਹਾ ਜਾਂਦਾ ਹੈ, ਉਸ ਨੂੰ ਲਾਗੂ ਕੀਤਾ ਗਿਆ। ਇਸ ਕਾਨੂੰਨ ਤਹਿਤ ਚੀਨੀ ਮੂਲ ਦੇ ਲੋਕਾਂ ਵਾਸਤੇ ਕੈਨੇਡਾ ਦਾਖਲ ਹੋਣ ਤੇ ਪਾਬੰਦੀ ਲਗਾ ਦਿੱਤੀ ਗਈ। 1947 ਵਿੱਚ ਇਹ ਕਾਨੂੰਨ ਰੱਦ ਕਰ ਦਿੱਤਾ ਗਿਆ। ਏਸ਼ੀਅਨ ਹੈਰੀਟੇਜ ਮੰਥ ਦੇ ਨਾਲ ਸੰਬੰਧਿਤ ਇੱਕ ਰਿਸੈਪਸ਼ਨ ਤੇ ਬੋਲਦਿਆਂ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਕਿਹਾ ਕਿ ਉਕਤ ਪਾਬੰਦੀ ਅਨੈਤਿਕ ਅਤੇ ਗੈਰ ਵਾਜਬ ਸੀ। ਇੱਕ ਪ੍ਰੈਸ ਕਾਨਫਰੰਸ ਦੇ ਵਿੱਚ ਪ੍ਰਵਾਸ ਕੈਨੇਡਾ ਨੇ ਕਿਹਾ ਕਿ ਇਹ ਕਾਨੂੰਨ ਏਸ਼ੀਅਨ ਵਿਰੋਧੀ ਨਸਲਵਾਦ ਦਾ ਨਤੀਜਾ ਸੀ ਤੇ ਇਹ 24 ਸਾਲਾਂ ਤੱਕ ਚੱਲਿਆ। ਇਸ ਐਕਟ ਅਧੀਨ ਕੈਨੇਡਾ ਵਿੱਚ ਰਹਿਣ ਵਾਲੇ ਸਾਰੇ ਚੀਨੀ ਮੂਲ ਦੇ ਵਿਅਕਤੀਆਂ ਨੂੰ ਸਰਕਾਰ ਕੋਲ ਰਜਿਸਟਰ ਕਰਵਾਉਣ ਤੇ ਫੋਟੋਆਂ ਵਾਲੀ ਸ਼ਨਾਖਤੀ ਸਰਟੀਫਿਕੇਟ ਨਾਲ ਰੱਖਣ ਦੀ ਜ਼ਰੂਰਤ ਹੁੰਦੀ ਸੀ। ਅਜਿਹਾ ਨਾ ਹੋਣ ਤੇ ਜੁਰਮਾਨੇ, ਨਜ਼ਰਬੰਦੀ ਜਾਂ ਫਿਰ ਦੇਸ਼ ਨਿਕਾਲੇ ਦਾ ਖਤਰਾ ਹੁੰਦਾ ਸੀ। ਟਰੂਡੋ ਨੇ ਕਿਹਾ ਕਿ ਉਕਤ ਘਟਨਾਵਾਂ ਨੂੰ ਮਾਨਤਾ ਦੇਣ ਵਾਸਤੇ ਜੋ ਸਰਕਾਰ ਤਖਤੀ ਜਾਰੀ ਕੀਤੀ ਜਾਵੇਗੀ ਉਹ ਇਸ ਗੱਲ ਦੀ ਯਾਦ ਦਿਵਾਏਗੀ ਕਿ ਕੈਨੇਡਾ ਨੇ ਕਿੰਨਾ ਲੰਬਾ ਸਫ਼ਰ ਤੈਅ ਕੀਤਾ। ਇਸ ਤੋਂ ਇਲਾਵਾ ਟਰੂਡੋ ਨੇ ਕਿਹਾ ਕਿ ਚਾਹੇ ਇਹ ਚਾਈਨੀਜ਼ ਐਕਸਕਲੂਜਨ ਐਕਟ ਹੋਵੇ ਜਾਂ ਸਾਡੇ ਅਤੀਤ ਦੇ ਵਿੱਚ ਕੋਈ ਹੋਰ ਉਦਾਹਰਨ ਨਾ ਹੋਣ, ਅਸੀਂ ਜਾਣਦੇ ਹਾਂ ਕਿ ਕੈਨੇਡਾ ਵਿੱਚ ਵਿਭਿੰਨਤਾ ਨੂੰ ਹਮੇਸ਼ਾ ਤੋਂ ਹੀ ਇੱਕ ਤਾਕਤ ਦੇ ਸਰੋਤ ਵਜੋਂ ਨਹੀਂ ਦੇਖਿਆ ਗਿਆ। ਇਸ ਨੂੰ ਬਦਲਣ ਵਾਸਤੇ ਬਹੁਤ ਮਿਹਨਤ ਅਤੇ ਦ੍ਰਿੜਤਾ ਲੱਗੀ ਹੈ। ਜੰਗਲ ਦੀ ਅੱਗ ਦੇ ਬਾਰੇ ਜਾਣਕਾਰੀ ਸਾਂਝੀ ਕੀਤੀ ਗਈ ਜਿੱਥੇ ਅਧਿਕਾਰੀਆਂ ਨੇ ਦੱਸਿਆ ਕਿ ਮੌਜੂਦਾ ਸਮੇਂ ਜੰਗਲ ਦੀ ਅੱਗ ਦੀ ਕੀ ਸਥਿਤੀ ਬਣੀ ਹੋਈ ਹੈ। ਆਫੀਸਰਸ ਵੱਲੋਂ ਕੀ ਕੁਝ ਦੱਸਿਆ ਗਿਆ ਤੁਹਾਨੂੰ ਇਸ ਖਬਰ ਵਿੱਚ ਦੱਸਾਂਗੇ। ਕੈਨੇਡਾ ਦੇ ਐਮਰਜੈਂਸੀ ਪ੍ਰੀਪੇਅਰਨੈਸ ਮਿਨਿਸਟਰ ਬਿਲ ਬਲੇਅਰ ਵੱਲੋਂ ਖਾਸ ਤੇ ਜਾਣਕਾਰੀ ਸਾਂਝੀ ਕੀਤੀ ਗਈ। ਜੰਗਲ ਦੀ ਅੱਗ ਦੇ ਬਾਰੇ ਉਹਨਾਂ ਵੱਲੋਂ ਦੱਸਿਆ ਗਿਆ ਜਿੱਥੇ ਉਹਨਾਂ ਦਾ ਕਹਿਣਾ ਹੈ ਕਿ ਮੌਜੂਦਾ ਸਮੇਂ ਹਾਲਾਤ ਕਾਫੀ ਚੁਣੌਤੀ ਵਾਲੇ ਬਣੇ ਹੋਏ ਨੇ। We have all strongly indicated we will do everything we can to support the people of Canada as they are being impacted by this extremely challenging wildfire season. We're working very closely in collaboration with our provincial, territorial and municipal partners right across the country. And it is, frankly, an all-hands-on-deck response to the challenges that people are facing. Concerned about wearing out the resources. I mean, we're not even at the end of May. We've been fighting these fires for 6 weeks or longer now. They seem to just be getting worse. Are you concerned about wearing out the number of resources we have before the summer is over? Yeah, I think it's important to acknowledge the incredible work that particularly our firefighters have been doing right across Canada. We have seen people mobilizing from across the country to fight wildfires in Alberta and Northwest Territories. And now those fires are now impacting right across the country. Those people have been doing extraordinary work, but they have been working almost non-stop. Even the firefighter crews that are currently battling fires in Nova Scotia, some of them have been on those fires and on that scene from the very outset of this event and haven't had an opportunity to take a break. So of course we're concerned. It's one of the reasons we recognize that it's important to make sure that we can mobilize those resources from across the country, and important work has been done in moving firefighters from places where they have not been required to other places where they have, particularly in Alberta. We've also made efforts to recruit and bring in firefighters from other countries who are providing assistance.
But quite frankly, the fire season that Canada is facing right now is extremely challenging, and we recognize there is a need for more trained firefighters. It's one of the reasons we're making an investment in training 1,000 additional firefighters. But in fact, the reality is those firefighters are required now, and I am very concerned for the health, safety of the people that are doing this incredibly important job for us. People who have lost their homes so far in the fires and whose homes are threatened in Nova Scotia and New Brunswick. First of all, I would strongly encourage everyone to listen very carefully to the warnings being issued by local officials when they are asked to evacuate, that they should be prepared to do so quickly, and to make sure that they have the essentials and things that are very important to them so that they can leave quickly in response to those evacuation orders. But I also want to provide them with reassurance that Canada and our provincial and territorial partners will be there in support of those individuals who have lost their homes and been so significantly impacted by these events. ਇਸ ਦੇ ਨਾਲ ਹੀ ਜਾਂਦੇ ਇੱਕ ਵਾਰ ਫਿਰ ਤੋਂ ਨਜ਼ਰ ਮਾਰਦੇ ਹਾਂ ਚੋਣ ਦੀਆਂ ਖਬਰਾਂ ਤੇ। ਪੰਜਾਬਣ ਵਿਦਿਆਰਥਣ ਦੀ ਡੈਪੂਟੇਸ਼ਨ ਰੋਕੀ, ਪੰਜਾਬ ਵਿੱਚ ਉਸ ਦੀ ਜਾਨ ਨੂੰ ਖਤਰਾ। ਕੈਨੇਡਾ ਤੋਂ ਅਮਰੀਕਾ ਜਲਦ ਪਹੁੰਚਣ ਦਾ ਰਾਹ, ਫਲੈਗ ਪੋਲਿੰਗ ਦੀ ਹੋ ਰਹੀ ਚੋਣ, ਆਰਟੀਫੀਸ਼ੀਅਲ ਇੰਟੈਲੀਜੈਂਸ ਬਣ ਸਕਦੀ ਹੈ ਖਤਰਾ, ਤਕਨੀਕੀ ਮਾਹਰਾਂ ਨੇ ਦਿੱਤੀ ਚੇਤਾਵਨੀ। ਜਗਮੀਤ ਸਿੰਘ ਨੇ ਚੁੱਕੇ ਮੁੱਦੇ ਸਾਂਝੇ ਕੀਤੇ ਵਿਚਾਰ। ਖਬਰਾਂ ਦੇ ਇਸ ਬੁਲੇਟਿਨ ਵਿੱਚ ਨਹੀਂ, ਫਿਲਹਾਲ ਮੈਨੂੰ ਇੰਦਰਪ੍ਰੀਤ ਕੌਰ ਸੰਘੇੜਾ ਨੂੰ ਦਿਓ ਇਜਾਜ਼ਤ ਤੇ ਤੁਸੀਂ ਵੇਖਦੇ ਰਹੋ ਟੀਵੀ ਪੰਜਾਬ।